ਮੈਂ ਕਿਹਾ ਪੁੱਤੂ ਸ਼ਾਹ ਜੀ ਐਮਆਰਐਨ ਜਿੰਦਾ ਵਾ ਲਓ ਜੀ, ਬੜੀ ਖੁਸ਼ੀ ਦੀ ਗੱਲ ਆ ਕਿ ਅੱਜ ਦੇ ਮੁੱਖ ਮਹਿਮਾਨ ਭਾਨਾ ਢਿੰਗ ਜੀ ਪਹੁੰਚ ਚੁੱਕੇ ਇਹਨਾਂ ਵਾਸਤੇ ਇੱਕ ਵਾਰੀ ਜ਼ੋਰਦਾਰ ਤਾਲੀਆਂ। ਇਹ ਭਾਨਾ ਢਿੰਗ ਜੀ ਵੈਸੇ ਬੱਸ 'ਚ ਟਿਕਟਾਂ ਕੱਟਦੇ ਆ, ਅੱਜ ਸਾਡੇ ਮੇਲੇ 'ਚ ਫੀਤਾ ਕੱਟਣਗੇ। ਇਹ ਭਾਨਾ ਢਿੰਗ ਜੀ ਫੀਤਾ ਕੱਟ ਕੇ ਪੈਸੇ ਚੰਗੇ ਦੇ ਕੇ ਜਾਇਓ, ਟਿਕਟ ਦੇ ਬਕਾਏ ਵਾਂਗੂ ਰੁਪਈਆ 200 ਰੁਪਏ ਨਾ ਦੇ ਜਿਓ। ਆ ਜਾਓ ਸਟੇਜ 'ਤੇ, ਆ ਜਾਓ ਸਿੱਧਾ ਹੀ ਆ ਜਾਓ। ਕੇ ਮਰ ਜਾ ਸੂ ਪਾਨੇ, ਕਿੱਥੇ ਤੈਨੂੰ ਪੁਲਿਸ ਨੇ ਬੁਲਾ ਛੱਡਿਆ ਸੂ। ਲੇਡੀਜ਼ ਐਂਡ ਜੈਂਟਲਮੈਨ, ਮੈਨੂੰ ਕੱਲ ਕੁੱਤੇ ਪੈਣ। ਇਹ ਪੁਲਿਸ ਵਾਲੇ ਬੜੇ ਅਜੀਬ ਨੇ, ਕਦੇ ਮੇਰਾ ਮੇਲੇ 'ਚ ਬੁਲਾ ਕੇ ਸਨਮਾਨ ਕਰਦੇ ਆ, ਅਤੇ ਕਦੇ ਮੇਰਾ ਚੌਂਕ 'ਚ ਖੜਾ ਕਰਕੇ ਚਲਾਨ ਕਰਦੇ ਆ। ਸਾਨੂੰ ਬੜੀ ਖੁਸ਼ੀ ਹੋਈ ਸੂ ਕਿ ਅੱਜ ਪੁਲਿਸ ਵਾਲਿਆਂ ਨੇ ਪੋਟੂ ਸ਼ਾਹ ਦੀ ਰਿਹਾਈ 'ਤੇ ਬੜਾ ਮਹਾਨ ਮੇਲਾ ਰੱਖਿਆ ਸੂ। ਤਾਂ ਸਾਡੀ ਪੁਲਿਸ ਕਲਾਕਾਰਾਂ ਨਾਲ ਮਿਲ ਕੇ ਆਪਸੀ ਬਹੁਤ ਜ਼ਿਆਦਾ ਪਿਆਰ ਪੈਦਾ ਕਰ ਰਹੀ ਆ। ਆਉਣ ਵਾਲੇ ਟਾਈਮ ਦੇ ਵਿੱਚ ਸਾਡੀ ਪੁਲਿਸ ਵੀ ਕਲਾਕਾਰ ਬਣ ਜਾਏਗੀ, ਫਿਰ ਕੈਸਟਾਂ ਇਸ ਤਰ੍ਹਾਂ ਦੀਆਂ ਆਇਆ ਕਰਨਗੀਆਂ। ਨਾਕੇ ਉੱਤੇ ਸੌਂ ਜਾਵੇ ਸ਼ਰਾਬੀ ਬਣ ਕੇ, ਤੇਰਾ ਲਿਖ ਦੂੰ ਮੈਂ ਥਾਣਿਆਂ 'ਤੇ ਨਾਂ ਜਿੰਨੇ ਨੇ ਜੀਟੀ ਰੋਡ ਦੇ ਉੱਤੇ। ਅਤੇ ਜਦੋਂ ਕੋਈ ਸਾਡਾ ਮੁਲਾਜ਼ਮ ਗੁੱਸੇ ਦੇ ਵਿੱਚ ਕੈਸਟ ਕਰਾਇਆ ਕਰੇਗਾ, ਤਾਂ ਫਿਰ ਟਾਈਟਲ ਹੋਇਆ ਕਰੇਗਾ ਕਿਹੜਾ ਸਤੋਂ ਪਟੇ ਨਹੀਂ ਖਾਮਦਾ। ਅਤੇ ਜਦੋਂ ਕਿਸੇ ਲੇਡੀ ਪੁਲਿਸ ਦੀ ਕੈਸਟ ਆਇਆ ਕਰੇਗੀ, ਉਹਦਾ ਗੀਤ ਹੋਇਆ ਕਰੇਗਾ ਵੇ ਛਪਾਈਆ ਮੇਰੇ ਪਿੱਛੇ ਹਾਲ ਕੀ ਬਣਾ ਲਿਆ ਸੂੰ। ਅਤੇ ਇਸੇ ਤਰ੍ਹਾਂ ਜਦੋਂ ਕਿਸੇ ਜੇਲਰ ਦਾ ਗੀਤ ਉਠਾਇਆ ਕਰੇਗਾ, ਉਹਦੇ ਬੋਲ ਹੋਇਆ ਕਰਨਗੇ ਇੱਕ ਵਾਰੀ ਭੱਜਿਆ ਕੈਦੀ ਮੁੜ ਕੇ ਹੱਥ ਆਉਂਦਾ ਨਹੀਂ। ਲਓ ਮੈਂ ਬਣ ਕੇ ਇਸ ਮੇਲੇ ਚੀਫ ਗੈਸਟ ਆਇਆ ਸੀ, ਪਰ ਪੁਲਿਸ ਅਤੇ ਕਲਾਕਾਰਾਂ ਦਾ ਪਿਆਰ ਦੇਖ ਕੇ ਮੇਰਾ ਵੀ ਦਿਲ ਕਰਦਾ ਸੂੰ ਕਿ ਮੈਂ ਵੀ ਕੁਛ ਗਾਵਾਂ, ਪਰ ਮੈਂ ਇੱਕ ਬੋਲੀ ਪਾਵਾਂਗਾ। ਬਾਰੀ ਬਸੀ ਟਿੰਗਨ ਗਿਆ ਸੀ, ਪਰ ਟਿੰਗਨ ਤੁਹਾਨੂੰ ਪਤਾ ਨਹੀਂ ਲੱਗਣਾ, ਟਿੰਗਨ ਅਸੀਂ ਮੰਗਣ ਨੂੰ ਕਹਿੰਦੇ ਹਾਂ। ਬਾਰੀ ਬਾਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦਾ ਟਰੱਕ, ਮੈਂ ਜੇ ਟਰੱਕ ਲਿਆ ਕੇ ਖੜਾ ਕੀਤਾ, ਮੇਰੇ ਪਾਪੇ ਨੇ ਵਿੱਚ ਲੱਦ ਲਿਆ ਕੂੜਾ, ਹੁਣ ਸਾਨੂੰ ਮਾਫ਼ ਕਰੋ ਸਾਡਾ ਟਾਈਮ ਹੋ ਗਿਆ ਪੂਰਾ।